एक ਆਸਟ੍ਰੇਲੀਆ ਦੀ ਡਾਕਟਰ ਹੋਈ ਹੈ, ਅੰਗਰੇਜ਼ ਡਾਕਟਰ। ਉਹਦੀ ਲਿਖੀ ਕਿਤਾਬ ਨਾ ਪੂਰੀ ਦੁਨੀਆ ਦੇ ਵਿੱਚ ਬੜੀ ਪ੍ਰਸਿੱਧ ਹੈ। ਉਹਦੀ ਕਿਤਾਬ ਦਾ ਨਾਮ ਹੈ ਦੀ ਟੌਪ 5 ਰਿਗਰੈਟਸ ਆਫ ਦੀ ਡਾਇੰਗ, ਵੀ 5 ਸਭ ਤੋਂ ਵੱਡੇ ਪਛਤਾਵੇ ਮਰਨ ਵਾਲੇ ਲੋਕਾਂ ਦੇ। ਕਿਉਂਕਿ ਉਸ ਡਾਕਟਰ ਦੀ ਨਾ ਡਿਊਟੀ ਉਸ ਜਗ੍ਹਾ ਤੇ ਜਾਂ ਉਸ ਹੌਸਪੀਟਲ 'ਚ ਕਹਿ ਲਓ ਵੀ ਜਿੱਥੇ ਬਹੁਤ ਜ਼ਿਆਦਾ ਸੀਰੀਅਸ ਮਰੀਜ਼ਾਂ ਨੂੰ ਰੱਖਿਆ ਜਾਂਦਾ ਸੀ, ਜਿਨ੍ਹਾਂ ਨੂੰ ਡਾਕਟਰ ਕਹਿ ਦਿੰਦੇ ਸੀ ਵੀ ਇਹ 1 ਮਹੀਨਾ ਕੱਢੇਗਾ, 2 ਮਹੀਨੇ ਕੱਢੇਗਾ, 6 ਮਹੀਨੇ ਕੱਢੇਗਾ। ਉੱਥੇ ਉਹਦੀ ਡਿਊਟੀ ਸੀ। ਔਰ ਉਹਨਾਂ ਵਿੱਚ ਬੜੇ ਬੜੇ ਅਮੀਰ ਬੰਦੇ ਵੀ ਹੁੰਦੇ ਸਨ, ਤੇ ਉਹਨਾਂ ਨਾਲ ਕਈ ਸਾਲਾਂ ਦੇ ਤਜਰਬੇ ਤੋਂ ਬਾਅਦ, ਕਿਉਂਕਿ ਬਹੁਤ ਸਾਰੇ ਹਜ਼ਾਰਾਂ ਮਰੀਜ਼ਾਂ ਨਾਲ ਗੱਲ ਹੋਈ ਉਹਦੀ, ਉਹਨਾਂ ਦੇ ਪਛਤਾਵੇ ਸੁਣੇ। ਲਾਸਟ ਟਾਈਮ ਜਿਹਨੂੰ ਡਾਕਟਰ ਕਹਿ ਦੇ ਵੀ ਇਹਦਾ ਹੁਣ ਥੋੜ੍ਹਾ ਹੀ ਸਮਾਂ ਹੈ, ਤੇ ਉਹਦੇ ਅੰਦਰ ਕਿੰਨੇ ਤਰ੍ਹਾਂ ਦੇ ਪਛਤਾਵੇ ਹੁੰਦੇ ਹੋਣਗੇ। ਤੇ ਉਹ ਜਿਹੜੇ ਪਛਤਾਵੇ ਉਹਨੇ ਸੁਣੇ ਲੋਕਾਂ ਦੇ, ਤੇ ਉਹਨੂੰ 5 ਜਿਹੜੇ ਕਾਮਨ ਜਿਹੇ ਪਛਤਾਵੇ ਜਿਹੜੇ ਸਾਰਿਆਂ ਦੇ ਮਿਲਦੇ ਜੁਲਦੇ ਜਿਹੇ ਸੀ ਨਾ, ਉਹ ਆਪਣੀ ਕਿਤਾਬ ਵਿੱਚ ਦਰਜ ਕੀਤੇ। ਪਹਿਲਾ ਪਛਤਾਵਾ ਇਹ ਸੀ ਜਿਹੜਾ ਉਹਨਾਂ 5 ਦੇ ਵਿੱਚੋਂ ਸੀ, ਸਭ ਤੋਂ ਪਹਿਲਾ ਪਛਤਾਵਾ ਕਿ ਮੈਂ ਲੋਕਾਂ ਬਾਰੇ ਹੀ ਸੋਚਦਾ ਰਿਹਾ। ਮੈਂ ਕੁਛ ਵੀ ਕਰਨ ਲੱਗਾ ਤੇ ਇਹ ਸੋਚਿਆ ਵੀ ਲੋਕ ਕੀ ਕਹਿਣਗੇ, ਦੁਨੀਆ ਕੀ ਕਹੇਗੀ। ਅਸੀਂ ਵੀ ਕੋਈ ਕੰਮ ਕਰਨਾ ਹੋਏ ਨਾ, ਇਹੀ ਸੋਚਦੇ ਹਾਂ ਪਹਿਲਾਂ ਕਿ ਲੋਕ ਕੀ ਕਹਿਣਗੇ। ਜੇ ਬੰਦੇ ਨੇ ਕੱਪੜੇ ਵੀ ਪਾਉਣੇ ਆ ਨਾ, ਕਿਤੇ ਜਾਣਾ, ਤੇ ਉਹ ਪਹਿਲਾਂ ਹੀ ਸੋਚਦਾ ਵੀ ਵੇਖ ਕੇ ਲੋਕ ਕੀ ਕਹਿਣਗੇ। ਕੋਈ ਚੰਗਾ ਕੰਮ ਵੀ ਕਰਨਾ ਹੋਏ, ਲੋਕ ਕੀ ਕਹਿਣਗੇ। ਕਿਸੇ ਨੂੰ ਕਹਿ ਦਿਓ ਨਾ ਅੰਮ੍ਰਿਤ ਛਕ ਲੈ, ਕੇਸ ਰੱਖ ਲੈ, ਦਾੜੀ ਰੱਖ ਲੈ, ਉਹਦੇ ਅੰਦਰ ਸਭ ਤੋਂ ਪਹਿਲਾਂ ਖਿਆਲ ਇਹੀ ਆਉਂਦਾ ਕਿ ਮੈਂ ਕਿਵੇਂ ਦਾ ਲੱਗਾਂਗਾ, ਲੋਕ ਕੀ ਕਹਿਣਗੇ। ਕਬੀਰ ਸਾਹਿਬ ਜੀ ਨੇ ਆਪਣੇ ਸਲੋਕਾਂ 'ਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ। ਕਹਿੰਦੇ ਨੇ, ਕਬੀਰ ਦੁਨੀਆ ਕੇ ਦੋਖੇ ਮੂਆ ਚਾਲਤ ਕੁਲ ਕੀ ਕਾਣ, ਤਬ ਕੁਲ ਕਿਸ ਕਾ ਲਾਜ ਸੀ ਜਬ ਲੈ ਧਰੈ ਮਸਾਨ। ਕਬੀਰ ਸਾਹਿਬ ਕਹਿੰਦੇ ਸਾਰੀ ਜ਼ਿੰਦਗੀ ਨਾ ਇਹੀ ਸੋਚਦਿਆਂ ਲੰਘ ਗਈ, ਜੇ ਕੋਈ ਵੀ ਕੰਮ ਕੀਤਾ ਤੇ ਲੋਕ ਕੀ ਕਹਿਣਗੇ। ਇਹਨਾਂ ਚੱਕਰਾਂ ਦੇ ਵਿੱਚ ਹੀ ਪਏ ਰਹੇ। ਤੇ ਅਸੀਂ ਵੀ ਜਦੋਂ ਕੋਈ ਵੀ ਕੰਮ ਕਰਨਾ ਹੁੰਦਾ, ਸਭ ਤੋਂ ਪਹਿਲਾਂ ਸਾਡੇ ਅੰਦਰ ਇਹੀ ਖਿਆਲ ਆਉਂਦਾ ਕਿ ਦੁਨੀਆ ਕੀ ਕਹੇਗੀ। ਪਰ ਉਹਨਾਂ 5 ਪਛਤਾਵਿਆਂ ਦੇ ਵਿੱਚੋਂ ਸਭ ਤੋਂ ਵੱਡਾ ਪਛਤਾਵਾ ਇਹੀ ਸੀ ਕਿ ਅਸੀਂ ਆਪਣੀ ਮਰਜ਼ੀ ਨਾਲ ਤੇ ਜ਼ਿੰਦਗੀ ਜਿਉ ਹੀ ਨਹੀਂ ਸਕੇ, ਵੀ ਸਾਨੂੰ ਕੀ ਚੰਗਾ ਲੱਗਦਾ, ਸਾਡੀ ਆਤਮਾ ਨੂੰ ਕੀ ਚੰਗਾ ਲੱਗਦਾ, ਸਾਡੀ ਰੂਹ ਨੂੰ ਕੀ ਚੰਗਾ ਲੱਗਦਾ। ਨਹੀਂ ਤੇ ਲੋਕਾਂ ਬਾਰੇ ਸੋਚਦੇ ਰਹੇ। ਇੱਕ ਛੋਟੀ ਜਿਹੀ ਕਹਾਣੀ ਤੋਂ ਸਮਝਦੇ ਹਾਂ। ਜਿਵੇਂ ਕਹਿੰਦੇ ਪੁਰਾਣੇ ਸਮੇਂ ਦੀ ਗੱਲ ਹੈ ਵੀ ਇੱਕ ਕਿਸਾਨ ਨੇ ਨਾ, ਉਹਦੇ ਕੋਲ ਇੱਕ ਖੋਤਾ ਸੀ, ਉਹ ਕਿਤੇ ਦੂਰ ਮੰਡੀ 'ਚ ਵੇਚ ਕੇ ਆਉਣਾ ਸੀ। ਪੁਰਾਣੇ ਸਮੇਂ ਦੀ ਗੱਲ ਹੈ, ਕਈ ਸਦੀਆਂ ਪੁਰਾਣੀ ਗੱਲ ਹੈ। ਉਹ ਖੋਤਾ ਉਹਨਾਂ ਨੇ ਲਿਆ ਤੇ ਨਾਲ ਆਪਣੇ ਪੁੱਤਰ ਨੂੰ ਲਿਆ। ਦੋਵੇਂ ਜਣੇ ਪਿਓ ਪੁੱਤ ਤੁਰ ਪਏ ਖੋਤਾ ਵੇਚਣ ਵਾਸਤੇ ਕਿਸੇ ਮੰਡੀ 'ਚ। ਤੇ ਮੰਡੀ ਕਾਫੀ ਦੂਰ ਸੀ, ਜੋ ਕਈ ਮੀਲ ਜਿਹੜਾ ਪੈਦਲ ਚੱਲ ਕੇ ਜਾਣਾ ਪੈਣਾ ਸੀ। ਦੋਵੇਂ ਜਣੇ ਤੁਰੇ ਜਾਂਦੇ ਨੇ ਰਾਹ ਤੇ, ਖੋਤਾ ਮਗਰ ਮਗਰ ਹੈ, ਰੱਸੀ ਇਹਨਾਂ ਫੜੀ ਹੋਈ ਹੈ, ਪਿਓ ਪੁੱਤ ਅੱਗੇ ਅੱਗੇ ਜਾ ਰਹੇ ਨੇ। ਲੋਕ ਇਹਨਾਂ ਨੂੰ ਨਾ ਵੇਖ ਕੇ ਬੜਾ ਹੱਸੇ। ਲੋਕ ਗੱਲਾਂ ਕਰਨ ਲੱਗੇ ਵੀ ਕਹਿੰਦੇ ਕਮਾਲ ਦੇ ਬੰਦੇ ਨੇ, ਚੰਗੀ ਭਲੀ ਸਵਾਰੀ ਕੋਲ ਹੈ ਤੇ ਦੋਵੇਂ ਜਣੇ ਤੁਰਦੇ ਹੀ ਲੱਗੇ ਜਾਂਦੇ ਨੇ। ਚਾਹੀਦਾ ਇਹ ਸੀ ਵੀ ਦੋਵੇਂ ਜਣੇ ਉੱਤੇ ਸਵਾਰ ਹੋ ਕੇ ਜਾਂਦੇ ਜਦੋਂ ਸਵਾਰੀ ਕੋਲ ਹੈਗੀ ਹੈ, ਜਾਂ ਇੱਕ ਜਣਾ ਹੀ ਉੱਤੇ ਬਹਿ ਜਾਂਦਾ। ਇਹ ਦੋਵੇਂ ਖੜ ਗਏ। ਪਿਓ ਪੁੱਤ ਨੂੰ ਕਹਿਣ ਲੱਗਾ ਵੀ ਲੋਕ ਨਾ ਗੱਲਾਂ ਬੜੀਆਂ ਕਰਦੇ ਨੇ, ਸਵਾਰੀ ਸਾਡੇ ਕੋਲ ਹੈ, ਨਾਲ ਤੁਰਦੇ ਜਾਂਦੇ ਚੰਗੇ ਨਹੀਂ ਲੱਗਦੇ, ਇੰਜ ਕਰ ਤੂੰ ਉੱਤੇ ਬਹਿ ਜਾ ਖੋਤੇ ਦੇ। ਚਲੋ ਜੀ, ਪੁੱਤਰ ਉੱਤੇ ਬਹਿ ਗਿਆ, ਪਿਓ ਨਾਲ ਨਾਲ ਤੁਰਨ ਲੱਗ ਪਿਆ। ਤੁਰਦੇ ਤੁਰਦੇ ਥੋੜ੍ਹੀ ਹੋਰ ਅਗਾਂਹ ਗਏ, ਹੋਰ ਕੁਝ ਬੰਦੇ ਅੱਗੋਂ ਮਿਲ ਪਏ। ਕਹਿੰਦੇ ਵੇਖੋ ਕਲਯੁਗ ਆ ਗਿਆ, ਕਿੰਨਾ ਮਾੜਾ ਸਮਾਂ ਆ ਗਿਆ। ਪੁੱਤਰ ਮਜ਼ੇ ਨਾਲ ਉੱਤੇ ਬੈਠਾ ਹੋਇਆ ਖੋਤੇ ਤੇ ਜਿਹੜਾ ਪਿਓ ਹੈ ਨਾਲ ਨਾਲ ਤੁਰਦਾ ਜਾ ਰਿਹਾ। ਵੀ ਇਹਨੂੰ ਮਾੜੀ ਮੋਟੀ ਸ਼ਰਮ ਕਰਨੀ ਚਾਹੀਦੀ ਸੀ ਵੀ ਪਿਓ ਨੂੰ ਉੱਤੇ ਬਿਠਾਉਂਦਾ, ਪੁੱਤਰ ਤੁਰਦਾ ਜਾਂਦਾ, ਪਰ ਇਹ ਤੇ ਉਲਟਾ ਹੋ ਗਿਆ। ਪੁੱਤਰ ਨੇ ਜਦੋਂ ਸੁਣੀ ਇਹ ਗੱਲ, ਉਹ ਭੱਜ ਕੇ ਥੱਲੇ ਉਤਰ ਪਿਆ ਵੀ ਲੋਕ ਬੜੀਆਂ ਗੱਲਾਂ ਕਰ ਰਹੇ ਨੇ, ਚੰਗਾ ਨਹੀਂ ਲੱਗਦਾ। ਉਹ ਕਹਿਣ ਲੱਗਾ ਪਿਤਾ ਜੀ ਤੁਸੀਂ ਬਹਿ ਜਾਓ, ਮੈਂ ਨਾਲ ਨਾਲ ਤੁਰਦਾ ਚੱਲਦਾ, ਦੁਨੀਆ ਵੇਖ ਕੇ ਕੀ ਕਹੇਗੀ, ਇਸ ਕਰਕੇ ਤੁਸੀਂ ਬਹਿ ਜਾਓ। ਹੁਣ ਪਿਤਾ ਜੀ ਜਿਹੜੇ ਸੀਗੇ ਉਹ ਖੋਤੇ ਦੇ ਉੱਤੇ ਬਹਿ ਗਏ, ਪੁੱਤਰ ਨਾਲ ਨਾਲ ਤੁਰਨ ਲੱਗਾ। ਕੁਝ ਕੁ ਮੀਲ ਅੱਗੇ ਗਏ, ਹੋਰ ਬੰਦੇ ਅੱਗੋਂ ਮਿਲੇ। ਉਹਨਾਂ ਪੁੱਛਿਆ ਵੀ ਕਿੱਧਰ ਜਾ ਰਹੇ ਹੋ, ਤੁਸੀਂ ਕੌਣ ਕੌਣ? ਇਹਨਾਂ ਦੱਸਿਆ ਵੀ ਮੈਂ ਪੁੱਤਰ ਹਾਂ, ਇਹ ਪਿਤਾ ਜੀ ਨੇੜੇ ਉੱਤੇ ਬੈਠੇ ਨੇ। ਉਹ ਲੋਕ ਵੀ ਖਿੜਖੜਾ ਕੇ ਹੱਸੇ, ਕਹਿੰਦੇ ਵੇਖੋ ਪਿਤਾ ਮਜ਼ੇ ਨਾਲ ਉੱਤੇ ਬੈਠਾ ਹੋਇਆ, ਪੁੱਤਰ ਥੱਲੇ ਤੁਰਦਾ ਜਾ ਰਿਹਾ।
ਥੋੜ੍ਹਾ ਬਹੁਤਾ ਪਿਤਾ ਜੀ ਨੂੰ ਵੀ ਸੋਚਣਾ ਚਾਹੀਦਾ ਸੀ ਵੀ ਪੁੱਤਰ ਨੂੰ ਵੀ ਬਿਠਾਉਣਾ ਚਾਹੀਦਾ ਸੀ। ਲੰਬਾ ਸਫ਼ਰ ਹੈ, ਉਹ ਵਿਚਾਰਾ ਪੈਦਲ ਤੁਰਦਾ ਤੁਰਦਾ ਥੱਕ ਚੱਲਾ ਹੈ ਤੇ ਪਿਤਾ ਆਪ ਮਜ਼ੇ ਨਾਲ ਉੱਤੇ ਬੈਠਾ ਹੋਇਆ ਹੈ। ਜਦੋਂ ਪਿਤਾ ਜੀ ਨੇ ਗੱਲ ਸੁਣੀ, ਉਹ ਵੀ ਥੱਲੇ ਉਤਰ ਪਿਆ। ਕਹਿੰਦੇ ਯਾਰ, ਲੋਕ ਤੇ ਕਿਸੇ ਪਾਸੇ ਵੀ ਨਹੀਂ ਟਿਕਣ ਦਿੰਦੇ। ਇੱਕ ਰੁੱਖ ਦੀ ਛਾਵੇਂ ਬਹਿ ਗਏ, ਥੱਕ ਕੇ ਹਾਰ ਕੇ। ਜੇ ਪੈਦਲ ਤੁਰਦੇ ਆ ਤਾਂ ਵੀ ਲੋਕ ਗੱਲਾਂ ਕਰਦੇ ਨੇ, ਜੇ ਪੁੱਤਰ ਨੂੰ ਉੱਤੇ ਬਿਠਾਤਾ ਤਾਂ ਵੀ ਲੋਕ ਗੱਲਾਂ ਕਰਦੇ ਨੇ, ਜੇ ਪੁੱਤਰ ਥੱਲੇ ਤੁਰਿਆ ਪਿਤਾ ਨੂੰ ਬਿਠਾਤਾ ਤਾਂ ਵੀ ਲੋਕ ਗੱਲਾਂ ਕਰਦੇ ਨੇ। ਹੁਣ ਕੀ ਕਰੀਏ? ਕੀ ਕੁਛ ਕਰ ਸਕਦੇ ਆ? ਕੀ ਬਚ ਗਿਆ? ਹੁਣ ਤਾਂ ਇੱਕੋ ਹੀ ਤਰੀਕਾ ਬਚ ਗਿਆ ਬਈ ਖੋਤੇ ਨੂੰ ਚੁੱਕ ਲਈਏ, ਕਿਉਂਕਿ ਆਪ ਵੀ ਬਹਿ ਕੇ ਵੇਖ ਲਿਆ, ਪੈਦਲ ਵੀ ਚੱਲ ਕੇ ਵੇਖ ਲਿਆ। ਇਹਨਾਂ ਨੇ ਰੱਸੇ ਨਾਲ ਉਹਦੀਆਂ ਲੱਤਾਂ ਜੋੜੀਆਂ, ਵਿੱਚ ਥੋੜ੍ਹੀਆਂ ਜੀਆਂ 2 ਲੱਕੜਾਂ ਦੇ ਟੁਕੜੇ ਲਿਆਏ, ਉਹ ਵਿੱਚੋਂ ਦੀ ਪਾ ਕੇ ਇਹਨਾਂ ਨੇ ਖੋਤਾ ਹੀ ਚੁੱਕ ਲਿਆ। ਤੁਰਦੇ ਤੁਰਦੇ ਜਾਣ ਲੱਗੇ। ਅੱਗੇ ਇੱਕ ਨਦੀ ਸੀ, ਨਦੀ ਦਾ ਪੁਲ ਪਾਰ ਕਰਨਾ ਸੀ। ਉੱਥੇ ਲੋਕ ਖੜੇ ਸਨ, ਉਹ ਖਿੜਖੜਾ ਕੇ ਹੱਸੇ। ਕਹਿੰਦੇ ਵੇਖੋ, ਇਹ ਵੀ ਸਮਾਂ ਵੇਖਣਾ ਪੈਣਾ ਸੀ। ਲੋਕ ਖੋਤਿਆਂ ਦੀ ਸਵਾਰੀ ਕਰਦੇ ਨੇ, ਅੱਜ ਖੋਤਾ ਬੰਦਿਆਂ ਦੀ ਸਵਾਰੀ ਕਰ ਰਿਹਾ ਹੈ। ਖੋਤਾ ਉਹ ਬੰਦਿਆਂ ਦੀ ਸਵਾਰੀ ਕਰ ਰਿਹਾ ਹੈ। ਚਾਹੀਦਾ ਇਹ ਸੀ ਉੱਤੇ ਬਹਿ ਕੇ ਜਾਂਦੇ, ਪਰ ਇਹ ਆਪ ਥੱਲੇ ਤੁਰਦੇ ਜਾ ਰਹੇ ਨੇ, ਉਹਨੂੰ ਚੁੱਕ ਕੇ ਲਿਜਾ ਰਹੇ ਨੇ। ਪੁਲ ਤੇ ਬੜੀ ਭੀੜ ਇਕੱਠੀ ਹੋ ਗਈ ਇਹਨਾਂ ਵੱਲ ਵੇਖ ਕੇ ਵੀ ਇਹ ਕਿਸ ਤਰ੍ਹਾਂ ਦਾ ਤਮਾਸ਼ਾ ਲੱਗਾ। ਉਹ ਜਦੋਂ ਪੁਲ ਪਾਰ ਕਰ ਰਹੇ ਸੀ, ਖੋਤਾ ਛੜੀਆਂ ਮਾਰਨ ਲੱਗਾ ਔਰ ਪੈਰ ਉਹਦੇ ਵੱਜੇ ਹੋਏ ਸੀ, ਉਹਨਾਂ ਕੋਲੋਂ ਛੁੱਟ ਗਿਆ ਔਰ ਛੁੱਟ ਕੇ ਉਹ ਨਦੀ ਦੇ ਵਿੱਚ ਡਿੱਗ ਪਿਆ। ਨਦੀ 'ਚ ਪਾਣੀ ਬਹੁਤ ਜ਼ਿਆਦਾ ਸੀ, ਉਹ ਡੁੱਬ ਗਿਆ, ਖੋਤੇ ਦੀ ਮੌਤ ਹੋ ਗਈ। ਇਹ ਦੋਵੇਂ ਜਣੇ ਕੱਪੜੇ ਝਾੜ ਕੇ ਵਾਪਸ ਮੁੜ ਪਏ, ਬੜੇ ਦੁਖੀ, ਬੜੇ ਉਦਾਸ, ਬੜੇ ਪਛਤਾਉਂਦੇ ਹੋਏ ਵੀ ਇਹ ਤਾਂ ਬੜਾ ਗਲਤ ਕੰਮ ਹੋ ਗਿਆ। ਕਿਉਂਕਿ ਗਲਤ ਇਸ ਕਰਕੇ ਹੋ ਗਿਆ ਵੀ ਅਸੀਂ ਲੋਕਾਂ ਦੀਆਂ ਸੁਣਦੇ ਰਹੇ, ਅਸੀਂ ਦੁਨੀਆ ਦੀਆਂ ਸੁਣਦੇ ਰਹੇ। ਦੁਨੀਆ ਦੀਆਂ ਸੁਣਦਿਆਂ ਆਪਣਾ ਖੋਤਾ ਵੀ ਮਰਵਾ ਲਿਆ। ਜੇ ਲੋਕਾਂ ਦੀ ਪਰਵਾਹ ਨਾ ਕਰਦੇ, ਜੇ ਪੈਦਲ ਜਾ ਰਹੇ ਸੀ, ਜਾਂਦੇ ਰਹਿੰਦੇ ਤੇ ਮੰਜ਼ਿਲ ਤੇ ਪਹੁੰਚ ਜਾਂਦੇ। ਜੇ ਪਿਤਾ ਬਹਿ ਗਿਆ ਸੀ, ਪੁੱਤਰ ਤੁਰ ਰਿਹਾ ਸੀ, ਜਿਸ ਤਰ੍ਹਾਂ ਵੀ ਜਾਂਦੇ ਰਹਿੰਦੇ ਤਾਂ ਵੀ ਪਹੁੰਚ ਜਾਂਦੇ। ਜੇ ਪੁੱਤਰ ਬਹਿ ਗਿਆ ਸੀ, ਪਿਤਾ ਥੱਲੇ ਤੁਰ ਰਿਹਾ ਸੀ, ਵਾਰੀ-ਵਾਰੀ ਵੀ ਬਹਿੰਦੇ ਜਾਂਦੇ ਤੇ ਇਹਨੂੰ ਮੰਡੀ 'ਚ ਜਾ ਕੇ ਵੇਚ ਆਉਂਦੇ। ਪਰ ਘਾਟਾ ਖਾਧਾ ਲੋਕਾਂ ਦੇ ਚੱਕਰਾਂ 'ਚ ਪੈ ਕੇ। ਜਦੋਂ ਅਸੀਂ ਆਪਣੀ ਜ਼ਿੰਦਗੀ ਦਾ ਰਿਮੋਟ ਦੂਜਿਆਂ ਦੇ ਹੱਥ 'ਚ ਦੇ ਦਿੰਨੇ ਆ ਨਾ, ਉਹ ਵੀ ਸਾਡੇ ਦੁੱਖ ਦਾ ਕਾਰਨ ਬਣਦਾ ਹੈ। ਵੀ ਜੇ ਕਿਸੇ ਨੇ ਕਹਿਤਾ ਬਈ ਬਹੁਤ ਵਧੀਆ, ਜੇ ਸਾਡੇ ਕੰਮ ਨੂੰ ਸਲਾਹ ਤਾ, ਸਾਡੇ ਕੱਪੜਿਆਂ ਨੂੰ ਸਲਾਹ ਤਾ, ਸਾਡੇ ਘਰ ਨੂੰ ਸਲਾਹ ਦਿੱਤਾ, ਜੋ ਕੁਝ ਵੀ ਸਾਡੇ ਕੋਲ ਹੈ, ਜੋ ਦੀ ਉਹਨੇ ਸ਼ਲਾਘਾ ਕਰਤੀ, ਅਸੀਂ ਖੁਸ਼ ਹੋ ਗਏ। ਜੇ ਕਿਸੇ ਨੇ ਨਹੀਂ ਸਲਾਹਿਆ, ਮਾੜਾ ਕਹਿਤਾ, ਦੁਖੀ ਹੋ ਗਏ। ਇਹਦਾ ਮਤਲਬ ਕੀ ਹੋਇਆ ਕਿ ਸਾਡੀ ਜ਼ਿੰਦਗੀ ਦਾ ਰਿਮੋਟ ਸਾਡੇ ਹੱਥ ਵਿੱਚ ਨਹੀਂ, ਉਹ ਦੂਜਿਆਂ ਦੇ ਹੱਥ 'ਚ ਹੈ। ਉਹ ਜਿਹੜੇ ਬਟਨ ਦਬਾਉਣਗੇ, ਅਸੀਂ ਸਾਡਾ ਮੂਡ ਜਿਹੜਾ ਉਸ ਤਰ੍ਹਾਂ ਦਾ ਹੀ ਹੋ ਜਾਏਗਾ। ਅਸੀਂ ਦੁਖੀ ਹੋ ਜਾਾਂਗੇ, ਉਦਾਸ ਹੋ ਜਾਾਂਗੇ। ਪਰ ਨਹੀਂ ਪਿਆਰਿਓ, ਇਹ ਸਾਡਾ ਜੀਵਨ ਹੈ ਤੇ ਸਾਨੂੰ ਆਪਣੇ ਢੰਗ ਨਾਲ ਜਿਉਣਾ ਚਾਹੀਦਾ ਹੈ। ਹਾਂ, ਸਾਡੀ ਆਤਮਾ ਸੰਤੁਸ਼ਟ ਹੋਣੀ ਚਾਹੀਦੀ ਹੈ ਵੀ ਜਿਹੜੇ ਰਾਹ ਤੇ ਮੈਂ ਤੁਰ ਰਿਹਾ ਉਹ ਰਾਹ ਠੀਕ ਹੈ, ਗੁਰੂ ਸਾਹਿਬ ਅਨੁਸਾਰ, ਗੁਰਬਾਣੀ ਅਨੁਸਾਰ ਉਹ ਰਾਹ ਸੱਚਾ ਹੈ, ਉਹ ਚੰਗਾ ਰਸਤਾ ਹੈ। ਮੇਰੀ ਆਤਮਾ, ਮੇਰੀ ਰੂਹ ਸੰਤੁਸ਼ਟ ਹੈ। ਫਿਰ ਬਾਕੀ ਕਿਸੇ ਚੀਜ਼ ਦਾ ਕੋਈ ਫਿਕਰ ਨਹੀਂ। ਲੋਕ ਕੀ ਕਹਿੰਦੇ ਨੇ, ਦੁਨੀਆ ਕੀ ਕਹਿੰਦੀ ਹੈ। ਇਸ ਕਰਕੇ ਪਹਿਲਾ ਪਛਤਾਵਾ ਇਹ ਸੀ ਜੋ ਉਸ ਅੰਗਰੇਜ਼ ਡਾਕਟਰ ਨੇ ਆਪਣੀ ਕਿਤਾਬ ਵਿੱਚ ਲਿਖਿਆ, ਬਈ ਅਸੀਂ ਸਾਰੀ ਜ਼ਿੰਦਗੀ ਇਹੀ ਸੋਚਦੇ ਰਹੇ ਬਈ ਲੋਕ ਕੀ ਕਹਿਣਗੇ। ਸਗੋਂ ਕਰਨਾ ਇਹ ਚਾਹੀਦਾ ਸੀ ਵੀ ਜਿਹੜੇ ਕੰਮ 'ਚ ਸਾਨੂੰ ਆਨੰਦ ਆਉਂਦਾ ਸੀ, ਰੂਹ ਨੂੰ ਸਕੂਨ ਮਿਲਦਾ ਸੀ, ਸ਼ਾਂਤੀ ਮਿਲਦੀ ਸੀ, ਉਹ ਕਰਨਾ ਚਾਹੀਦਾ ਸੀ। ਜੇ ਗੁਰਬਾਣੀ ਪੜ੍ਹਨ ਨੂੰ ਮਨ ਕਰਦਾ ਪੜ੍ਹੋ, ਜੇ ਸੇਵਾ ਕਰਨ ਨੂੰ ਮਨ ਕਰਦਾ ਕਰੋ, ਜੇ ਲੋਕ ਭਲਾਈ ਦਾ ਕੋਈ ਕੰਮ ਕਰਨ ਨੂੰ ਜੀ ਕਰਦਾ ਕਰੋ, ਲੋਕਾਂ ਦੀ ਫਿਕਰ ਨਾ ਕਰੋ। ਦੂਜਾ ਪਛਤਾਵਾ ਇਹ ਸੀ ਮਰਦੇ ਹੋਏ ਲੋਕਾਂ ਦਾ, ਜੋ ਉਸ ਕਿਤਾਬ ਵਿੱਚ ਲਿਖੇ ਵੀ ਟੌਪ ਦੇ ਜਿਹੜੇ 5 ਪਛਤਾਵੇ ਮਰਦੇ ਹੋਏ ਲੋਕਾਂ ਦੇ, ਉਹਦੇ ਚੋਂ ਦੂਜਾ ਬਈ ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਮਾਂ-ਪਿਓ ਨੂੰ ਟਾਈਮ ਨਹੀਂ ਦੇ ਸਕੇ। ਵੀ ਸਾਨੂੰ ਇੰਨੀ ਮਿਹਨਤ ਨਹੀਂ ਸੀ ਕਰਨੀ ਚਾਹੀਦੀ ਜਿੰਨੀ ਕਰਦੇ ਰਹੇ। ਹੁਣ ਇਹ ਗੱਲ ਉਲਟੀ ਹੋ ਗਈ ਨਾ। ਅਸੀਂ ਸੋਚਦੇ ਹੋਵਾਂਗੇ ਵੀ ਸ਼ਾਇਦ ਇਹ ਪਛਤਾਵਾ ਹੋਏਗਾ ਵੀ ਮੈਨੂੰ ਮਿਹਨਤ ਜ਼ਿਆਦਾ ਕਰਨੀ ਚਾਹੀਦੀ ਸੀ। ਇਹਨਾਂ 5 ਪਛਤਾਵਿਆਂ ਚੋਂ ਨਾ ਇੱਕ ਪਛਤਾਵਾ ਵੀ ਪੈਸੇ ਦੇ ਨਾਲ ਰਿਲੇਟਡ ਨਹੀਂ, ਵੀ ਇਹ ਕਿਸੇ ਬੰਦੇ ਦਾ ਵੀ ਪਛਤਾਵਾ ਨਹੀਂ ਸੀ ਬਈ
ਮੈਨੂੰ ਪੈਸਾ ਹੋਰ ਕਮਾਉਣਾ ਚਾਹੀਦਾ ਸੀ, ਮੈਂ ਘੱਟ ਕਮਾਇਆ, ਮੈਨੂੰ ਵੱਧ ਕਮਾਉਣਾ ਚਾਹੀਦਾ ਸੀ। ਇਹ ਪਛਤਾਵਾ ਕਿਸੇ ਦਾ ਵੀ ਨਹੀਂ ਸੀ। ਦੂਜਾ ਪਛਤਾਵਾ ਸੀ ਵੀ ਅਸੀਂ ਦੁਨਿਆਵੀ ਕੰਮਾਂ ਦੀ ਭੱਜ ਦੌੜ 'ਚ ਇੰਨਾ ਜ਼ਿਆਦਾ ਪੈ ਗਏ, ਨਾ ਪਰਿਵਾਰ ਨੂੰ ਟਾਈਮ ਦੇ ਸਕੇ, ਨਾ ਬੱਚਿਆਂ ਨੂੰ ਟਾਈਮ ਦੇ ਸਕੇ, ਨਾ ਮਾਂ ਪਿਓ ਨੂੰ ਟਾਈਮ ਦੇ ਸਕੇ। ਪਰ ਲਾਸਟ ਵਿੱਚ ਸਮਝ ਆਈ ਵੀ ਜਿਹੜੀਆਂ ਚੀਜ਼ਾਂ ਲਈ ਭੱਜਦੇ ਰਹੇ, ਉਹ ਰਾਹ ਹੀ ਗਲਤ ਸੀ, ਉਹ ਰਸਤਾ ਹੀ ਗਲਤ ਚੁਣਿਆ। ਇਹਨਾਂ ਚੀਜ਼ਾਂ ਵਿੱਚੋਂ ਖੁਸ਼ੀ ਨਹੀਂ ਸੀ ਮਿਲਣੀ। ਖੁਸ਼ੀ ਤੇ ਆਪਣੇ ਪਰਿਵਾਰ ਵਿੱਚ ਬੱਚਿਆਂ ਨਾਲ, ਮਾਤਾ ਪਿਤਾ ਨਾਲ ਰਹਿ ਕੇ ਸੀ। ਸੋ ਇਸ ਕਰਕੇ ਮਾਤਾ ਪਿਤਾ ਬੱਚਿਆਂ ਨੂੰ ਟਾਈਮ ਦੇਣਾ ਚਾਹੀਦਾ ਹੈ, ਕਿਉਂਕਿ ਜੇ ਮਾਂ ਪਿਓ ਤੁਰ ਗਏ, ਉਹ ਦੁਬਾਰਾ ਉਹ ਸਮਾਂ ਕਦੇ ਵਾਪਸ ਨਹੀਂ ਆਉਣਾ, ਉਹ ਸਮਾਂ ਕਦੇ ਅਸੀਂ ਵਾਪਸ ਨਹੀਂ ਲਿਆ ਸਕਦੇ। ਇਸ ਕਰਕੇ ਸਭ ਤੋਂ ਵੱਡਾ ਸੁੱਖ ਤੇ ਸਕੂਨ ਇਸੇ ਗੱਲ ਦੇ ਵਿੱਚ ਹੀ ਹੈ। ਪਰ ਬੰਦਾ ਦੁਨਿਆਵੀ ਕੰਮਾਂ ਦੀ ਭੱਜ ਦੌੜ 'ਚ ਇੰਨਾ ਪੈ ਜਾਂਦਾ, ਉਹ ਸੋਚਦਾ ਵੀ ਜਿੰਨਾ ਮੈਂ ਪਦਾਰਥ ਇਕੱਠੇ ਕਰ ਲਾਂਗਾ ਨਾ, ਵਸਤੂਆਂ ਚੀਜ਼ਾਂ ਇਕੱਠੀਆਂ ਕਰ ਲਾਂਗਾ, ਉਹਦੇ 'ਚ ਜ਼ਿਆਦਾ ਸੁੱਖ ਹੈ। ਪਰ ਇਹ ਸਾਡਾ ਭੁਲੇਖਾ ਹੈ। ਕੋਈ ਵੀ ਚੀਜ਼ ਤੁਸੀਂ ਦੁਨੀਆ ਦੀ ਨਾ ਮਹਿੰਗੀ ਤੋਂ ਮਹਿੰਗੀ ਲੈ ਆਓ, ਲਿਆਉਣ ਤੋਂ ਪਹਿਲਾਂ ਬੜਾ ਚਾਅ ਹੁੰਦਾ ਬੰਦੇ ਨੂੰ, ਜਦੋਂ ਲਿਆਉਂਦਾ ਉਦੋਂ ਵੀ ਬੜਾ ਖੁਸ਼ ਹੁੰਦਾ। ਉਹ ਚੀਜ਼ ਜੀ ਆਪਾਂ ਲੈ ਆਂਦੀ, ਘਰ ਲੈ ਆਏ, ਥੋੜ੍ਹੇ ਦਿਨ ਉਹਦਾ ਬੜਾ ਚਾਅ ਹੁੰਦਾ, ਬੜੀ ਖੁਸ਼ੀ ਵੀ ਹੁੰਦੀ ਹੈ। ਫਿਰ ਹੌਲੀ ਹੌਲੀ ਉਹਦੇ 'ਚੋਂ ਖੁਸ਼ੀ ਨਾ ਘਟਣ ਲੱਗ ਜਾਂਦੀ ਹੈ, ਹੌਲੀ ਹੌਲੀ। ਇਹ ਨਹੀਂ ਵੀ ਉਹ ਚੀਜ਼ ਪੁਰਾਣੀ ਹੋ ਗਈ ਹੈ ਜਾਂ ਮਤਲਬ ਉਹਦੇ 'ਚ ਕੁਝ ਬਦਲਾਵ ਹੋ ਗਿਆ, ਨਹੀਂ, ਬਦਲਾਵ ਸਾਡੇ ਮਨ 'ਚ ਹੋਇਆ ਹੈ, ਬਦਲਾਵ ਚੇਂਜ ਸਾਡੇ ਮਨ ਵਿੱਚ ਹੋਇਆ ਹੈ। ਹੁਣ ਉਹ ਚੀਜ਼ ਸਾਨੂੰ ਓਨਾ ਜ਼ਿਆਦਾ ਆਕਰਸ਼ਿਤ ਨਹੀਂ ਕਰੇਗੀ ਜਿੰਨਾ ਜ਼ਿਆਦਾ ਉਹ ਪਹਿਲਾਂ ਆਕਰਸ਼ਿਤ ਕਰਦੀ ਸੀ, ਆਪਣੇ ਵੱਲ ਖਿੱਚਦੀ ਸੀ। ਨਹੀਂ, ਇਹ ਜਿਹੜਾ ਪਦਾਰਥਵਾਦ ਦੇ ਪਿੱਛੇ ਅਸੀਂ ਭੱਜਦੇ ਹਾਂ ਨਾ, ਇਹ ਤੇ ਸਿਰਫ ਸਾਨੂੰ ਸਹੂਲਤਾਂ ਮਿਲ ਸਕਦੀਆਂ ਨੇ ਵੀ ਚਲੋ ਦੁਨੀਆ ਦੇ ਵਿੱਚ ਰਹਿਣਾ, ਸੰਸਾਰ 'ਚ ਰਹਿਣਾ, ਸਮਾਜ 'ਚ ਰਹਿਣਾ, ਤੇ ਇਹ ਵਸਤੂਆਂ ਦੀ ਵੀ ਲੋੜ ਰਹਿੰਦੀ ਹੈ ਵੀ ਚਲੋ ਜੇ ਇੱਕ ਥਾਂ ਤੋਂ ਦੂਜੀ ਜਗ੍ਹਾ ਤੇ ਜਾਣਾ ਤੇ ਇੱਕ ਕਾਰ ਦੀ, ਗੱਡੀ ਦੀ ਲੋੜ ਹੈ। ਜੇ ਰਹਿਣ ਲਈ ਇੱਕ ਘਰ ਵੀ ਚਾਹੀਦਾ, ਘਰ 'ਚ ਹੋਰ ਵੀ ਸਾਜੋ ਸਮਾਨ ਰਹਿਣ ਲਈ, ਜ਼ਿੰਦਗੀ ਜਿਉਣ ਲਈ ਚਾਹੀਦਾ। ਪਰ ਇਹਨਾਂ ਵਿੱਚ ਜੇ ਅਸੀਂ ਸੋਚੀਏ ਵੀ ਕੋਈ ਇਸ ਤਰ੍ਹਾਂ ਦਾ ਸਾਨੂੰ ਸਕੂਨ ਮਿਲ ਜਾਏ, ਸ਼ਾਂਤੀ ਮਿਲ ਜਾਏ, ਆਨੰਦ ਮਿਲ ਜਾਏ ਜਿਹਦੇ ਕਰਕੇ ਅਸੀਂ ਸਦਾ ਹੀ ਖੁਸ਼ ਰਹੀਏ, ਉਹ ਕਦੇ ਵੀ ਨਹੀਂ ਹੋ ਸਕਦਾ। ਇਹ ਖੁਸ਼ੀ ਤੇ ਸਾਧ ਸੰਗਤ 1 ਦਿਨ ਦੀ, 2 ਦਿਨ ਦੀ, 3 ਦਿਨ ਦੀ ਹੋ ਸਕਦੀ ਹੈ। ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਗੁਰੂ ਅਮਰਦਾਸ ਜੀ ਦਾ ਬਚਨ ਹੈ ਨਾ ਵੀ ਸਾਰਿਆਂ ਨੂੰ ਅਸੀਂ ਕਹਿੰਦੇ ਹਾਂ ਵੀ ਕੁਛ ਵੀ ਕਰ ਲਈਏ ਵੀ ਬੜਾ ਆਨੰਦ ਆਇਆ, ਬੜਾ ਆਨੰਦ ਆਇਆ। ਪਰ ਮਹਾਰਾਜ ਕਹਿੰਦੇ ਜਿਹੜਾ ਆਨੰਦ ਹੈ ਨਾ, ਉਹ ਅੰਦਰੋਂ ਮਿਲਦਾ ਹੈ, ਉਹ ਅੰਦਰੋਂ ਹੀ ਪਾ ਸਕਦੇ ਹਾਂ, ਉਹ ਬਾਹਰੋਂ ਜਿਹੜਾ ਉਹ ਨਹੀਂ ਲੱਭਿਆ ਜਾ ਸਕਦਾ। ਇਸ ਕਰਕੇ ਦੂਜਾ ਜਿਹੜਾ ਪਛਤਾਵਾ ਸੀ ਉਹ ਇਹ ਸੀਗਾ ਬਈ ਮੈਂ ਆਪਣੇ ਮਾਂ-ਪਿਓ ਨੂੰ, ਪਰਿਵਾਰ ਨੂੰ ਸਮਾਂ ਹੀ ਨਹੀਂ ਦਿੱਤਾ, ਉਹਨਾਂ ਤੋਂ ਦੂਰ ਰਿਹਾ, ਪੈਸੇ ਦੀ ਦੌੜ ਵਿੱਚ ਇੰਨਾ ਪੈ ਗਿਆ, ਲਾਲਚ ਵਿੱਚ ਇੰਨਾ ਪੈ ਗਿਆ, ਜ਼ਿੰਦਗੀ ਜਿਉਣਾ ਹੀ ਭੁੱਲ ਗਿਆ, ਆਪਣਿਆਂ ਨੂੰ ਹੀ ਭੁੱਲ ਗਿਆ। ਸੋ ਇਸ ਕਰਕੇ ਲਾਲਚ ਨੂੰ ਵੀ ਕੰਟਰੋਲ ਵਿੱਚ ਹੀ ਰੱਖਣਾ ਚਾਹੀਦਾ। ਠੀਕ ਹੈ, ਲਾਲਚ ਬਿਨਾਂ ਨਹੀਂ ਸਰਦਾ, ਦੁਨੀਆ 'ਚ ਰਹਿਣਾ, ਸਮਾਜ ਵਿੱਚ ਰਹਿਣਾ, ਕੰਮ ਧੰਦੇ ਕਰਨੇ ਬੜੇ ਜ਼ਰੂਰੀ ਨੇ, ਧਨ ਬਿਨਾਂ ਵੀ ਗੁਜ਼ਾਰਾ ਨਹੀਂ ਹੁੰਦਾ। ਪਰ ਲਿਮਟ ਵਿੱਚ, ਕੰਟਰੋਲ ਵਿੱਚ। ਜਦੋਂ ਵੀ ਚੀਜ਼ ਕੋਈ ਕੰਟਰੋਲ 'ਚੋਂ ਬਾਹਰ ਹੋ ਜਾਂਦੀ ਹੈ ਨਾ, ਉਹ ਨੁਕਸਾਨ ਕਰਦੀ ਹੈ। ਇੱਕ ਪ੍ਰਸ਼ਾਦਾ ਹੀ ਵੱਧ ਛਕ ਲਓ ਭੁੱਖ ਤੋਂ ਜ਼ਿਆਦਾ, ਜੇ ਰੋਜ਼ 3 ਛਕਦੇ ਆ 4 ਛਕ ਲਓ, ਜੇ 4 ਛਕਦੇ ਆ 5 ਛਕ ਲਓ, ਤੇ ਇੱਕ ਪ੍ਰਸ਼ਾਦਾ ਹੀ ਤੁਹਾਨੂੰ ਪਰੇਸ਼ਾਨ ਕਰਨ ਲੱਗ ਪਏਗਾ। ਜਿਵੇਂ ਘਰ ਵਿੱਚ ਅੱਗ ਕੰਟਰੋਲ ਵਿੱਚ ਰਹੇ ਤੇ ਪ੍ਰਸ਼ਾਦਾ ਤਿਆਰ ਕਰਦੀ ਹੈ ਰਸੋਈ 'ਚ ਅੱਗ, ਪਰ ਜੇ ਉਹ ਕੰਟਰੋਲ ਤੋਂ ਬਾਹਰ ਹੋ ਜਾਏ ਤੇ ਤੁਸੀਂ ਵੇਖਦੇ ਹੋ ਨਾ ਜਿਹੜੀ ਅੱਗ ਹੁੰਦੀ ਹੈ ਉਹ ਘਰ ਨੂੰ ਸਾੜ ਵੀ ਦਿੰਦੀ ਹੈ। ਜੇ ਉਹ ਲਿਮਟ ਵਿੱਚ ਸੀ, ਕੰਟਰੋਲ 'ਚ ਸੀ, ਤੇ ਉਹਦੇ ਨਾਲ ਪ੍ਰਸ਼ਾਦਾ ਪੱਕ ਕੇ ਤਿਆਰ ਹੋ ਗਿਆ। ਜੇ ਲਿਮਟ ਤੋਂ ਬਾਹਰ ਹੋ ਗਈ ਤੇ ਉਹਨੇ ਘਰ ਨੂੰ ਸਾੜ ਕੇ ਸੁਆਹ ਕਰ ਦਿੱਤਾ। ਦੂਜਾ ਪਛਤਾਵਾ ਇਹ। ਤੀਜਾ ਪਛਤਾਵਾ ਜਿਹੜਾ ਉਸ ਵਕਤ ਦੇ ਲੋਕਾਂ ਦਾ ਸੀ, ਜਾਂ ਤੁਸੀਂ ਸਾਰੀ ਦੁਨੀਆ ਦੇ ਲੋਕਾਂ ਦਾ ਹੀ ਕਹਿ ਸਕਦੇ ਹਾਂ ਵੀ ਜਦੋਂ ਅੰਤਲਾ ਸਮਾਂ ਨੇੜੇ ਆਉਂਦਾ, ਜਿਵੇਂ ਗੁਰੂ ਸਾਹਿਬ ਦੀ ਬਾਣੀ ਦਾ ਵੀ ਇਹ ਬਚਨ ਹੈ ਕਿ ਹਾਥ ਮਰੋੜੈ ਤਨ ਕਪੈ ਸਿਆਹੂ ਹੋਆ ਸੇਤ, ਵੀ ਜਦੋਂ ਅੰਤਲਾ ਸਮਾਂ ਨੇੜੇ ਆ ਗਿਆ। ਜਿਵੇਂ ਬਾਬਾ ਫਰੀਦ ਸਾਹਿਬ ਵੀ ਕਹਿੰਦੇ ਨੇ ਕਿ ਫਰੀਦਾ ਇੰਨੀ ਨਿੱਕੀ ਚੰਗੀ ਐ, ਥਲ ਡੂਗਰ ਭਵਿਓਮ, ਅੱਜ ਫਰੀਦਾ ਕੂਜੜਾ ਸਹਿ ਕੁਹਾਂ ਥੀਓਮ। ਕਹਿੰਦੇ ਕਦੇ ਉਹ ਵੀ ਸਮਾਂ ਸੀ ਇਹਨਾਂ ਲੱਤਾਂ ਨਾਲ ਪਤਾ ਨਹੀਂ ਕਿੰਨੇ ਕਿੰਨੇ ਮੀਲ ਸਫ਼ਰ ਜਿਹੜਾ ਉਹ ਤੈਅ ਕਰ ਦਿੱਤਾ। ਪਰ ਅੱਜ ਕੀ ਹੋਇਆ, ਹੁਣ ਕੀ ਹੋਇਆ, ਹੁਣ ਨੇੜੇ ਜੀ ਪਿਆ ਹੋਇਆ ਕੁੱਜਾ ਵੀ ਇੰਜ ਲੱਗਦਾ ਵੀ ਜਿਵੇਂ ਬੜਾ ਦੂਰ ਹੈ।
ਹੁਣ ਇੰਜ ਲੱਗਦਾ ਹੈ ਪਾਣੀ ਵਾਲਾ ਕੁੱਜਾ ਵੀ ਚੁੱਕਣਾ ਪੈ ਜਾਏ ਨਾ, ਵਡੇਰੀ ਉਮਰ ਹੋ ਗਈ ਹੈ, ਲੱਤਾਂ ਕਮਜ਼ੋਰ ਹੋ ਗਈਆਂ ਨੇ, ਸਰੀਰ ਕਮਜ਼ੋਰ ਹੋ ਗਿਆ। ਅਸੀਂ ਇਹੀ ਸੋਚਦੇ ਰਹਿੰਦੇ ਹਾਂ ਵੀ ਹਮੇਸ਼ਾ ਹੀ ਸ਼ਾਇਦ ਜਵਾਨੀ ਇਸੇ ਤਰ੍ਹਾਂ ਰਹਿਣੀ ਹੈ, ਬਚਪਨ ਇਸੇ ਤਰ੍ਹਾਂ ਰਹਿਣਾ ਹੈ। ਨਹੀਂ ਸੰਗਤ, ਇਹ ਜਵਾਨੀ ਤੋਂ ਬਾਅਦ ਬੁਢੇਪਾ ਆਉਣਾ ਹੈ, ਸਰੀਰ ਕਮਜ਼ੋਰ ਹੋ ਜਾਂਦਾ ਹੈ। ਬਾਬਾ ਫਰੀਦ ਸਾਹਿਬ ਕਹਿੰਦੇ, ਇਹਨਾਂ ਲੱਤਾਂ ਨਾਲ ਜੋ ਮੈਂ ਇੰਨੇ ਮੀਲ ਸਫ਼ਰ ਤੈਅ ਕੀਤਾ, ਕਦੇ ਪਰਵਾਹ ਹੀ ਨਹੀਂ ਕੀਤੀ, ਵੱਡੇ ਵੱਡੇ ਪਹਾੜਾਂ ਤੇ ਚੜ੍ਹ ਗਏ, ਉੱਚੇ ਉੱਚੇ ਟਿੱਬਿਆਂ ਤੇ ਚੜ੍ਹ ਗਏ, ਕਦੇ ਸੋਚਿਆ ਨਹੀਂ। ਅੱਜ 2 ਪਲਾਂਘਾਂ ਦੀ ਦੂਰੀ ਤੇ ਪਿਆ ਹੋਇਆ ਕੁੱਜਾ ਵੀ ਇੰਜ ਲੱਗਦਾ ਜਿਹੜਾ ਜਿਵੇਂ 100 ਕੋਹ ਤੇ ਪਿਆ ਹੋਵੇ, ਮਤਲਬ ਸਰੀਰ ਵਿੱਚ ਤਾਕਤ ਨਹੀਂ ਰਹੀ। ਸੋ ਤੀਜਾ ਪਛਤਾਵਾ ਇਹ ਸੀ ਬਈ ਮਿੱਤਰਾਂ ਸੱਜਣਾ ਰਿਸ਼ਤੇਦਾਰਾਂ ਤੋਂ ਦੂਰੀ ਬਣਾ ਲਈ। ਕਈ ਵਾਰੀ ਹੰਕਾਰ ਕਰਕੇ ਬੰਦਾ ਆਪਣਿਆਂ ਨਾਲ ਹੀ ਸੰਬੰਧ ਤੋੜ ਲੈਂਦਾ, ਇਹ ਵੀ ਬੜਾ ਵੱਡਾ ਕਾਰਨ ਬਣਦਾ ਹੈ ਸਾਧ ਸੰਗਤ ਜੀ ਦੁੱਖ ਦਾ, ਵੀ ਆਪਣਿਆਂ ਤੋਂ ਦੂਰ ਹੋ ਜਾਣਾ। ਹੰਕਾਰ ਕਰਕੇ ਨਾ ਕਈ ਵਾਰ ਬੰਦਾ ਵੀ ਮੇਰੇ ਕੋਲ ਧਨ ਜ਼ਿਆਦਾ ਹੈ, ਮੇਰੇ ਕੋਲ ਜ਼ਮੀਨ ਜਾਇਦਾਦ ਜ਼ਿਆਦਾ ਹੈ, ਮੈਂ ਇਸ ਰਿਸ਼ਤੇਦਾਰ ਦੀ ਪਰਵਾਹ ਕਿਉਂ ਕਰਾਂ, ਕਿਉਂਕਿ ਤੇ ਮਾੜਾ ਹੈ ਤੇ ਗਰੀਬ ਹੈ, ਮੈਂ ਇਹਦੇ ਘਰ 'ਚ ਕਿਉਂ ਜਾਵਾਂ। ਇਸ ਕਰਕੇ ਹੰਕਾਰ ਵਿੱਚ ਰੁਕਾਵਟ ਪੈਦਾ ਕਰਦਾ ਹੈ। ਪਰ ਸਾਧ ਸੰਗਤ ਈਰਖਾ ਦੇ ਵਿੱਚ, ਨਿੰਦਿਆ ਦੇ ਵਿੱਚ, ਹੰਕਾਰ ਦੇ ਵਿੱਚ ਅਸੀਂ ਬਹੁਤ ਸਾਰੇ ਰਿਸ਼ਤੇ ਜਿਹੜੇ ਨੇ, ਚੰਗੇ ਰਿਸ਼ਤੇ ਅਸੀਂ ਖਰਾਬ ਕਰ ਲੈਂਦੇ ਹਾਂ ਤੇ ਬਾਅਦ ਵਿੱਚ ਪਛਤਾਉਣਾ ਪੈਂਦਾ ਹੈ। ਸੋ ਇਸ ਕਰਕੇ ਜਿਹੜੇ ਸਾਡੇ ਚੰਗੇ ਰਿਸ਼ਤੇ ਨੇ, ਉਹ ਪਰਿਵਾਰ ਵੀ ਹੋ ਸਕਦਾ ਹੈ, ਮਿੱਤਰ ਸੱਜਣ ਵੀ ਹੋ ਸਕਦੇ ਨੇ, ਉਹਨਾਂ ਨਾਲ ਚੰਗੇ ਤਰੀਕੇ ਨਾਲ ਰਿਸ਼ਤੇ ਹੀ ਜਿਹੜੇ ਨੇ ਉਹ ਨਿਭਾਉਣੇ ਚਾਹੀਦੇ ਨੇ, ਕਿਉਂਕਿ ਜੀਵਨ ਜਿਹੜਾ ਉਹ ਬੜਾ ਛੋਟਾ ਹੈ। ਜਿਵੇਂ ਮੰਨ ਲਓ ਜੇ ਬੰਦੇ ਦੀ 60-70 ਸਾਲ 80 ਸਾਲ ਵੀ ਉਮਰ ਹੈ, ਅੱਧੀ ਉਮਰ ਤੇ ਬੰਦਾ ਸੌਂ ਕੇ ਹੀ ਲੰਘਾ ਦਿੰਦਾ, ਵਿੱਚੋਂ ਅੱਧੀ ਉਮਰ ਸੌਂ ਕੇ ਲੰਘ ਗਈ। ਜਿਹੜੀ ਅੱਧੀ ਉਮਰ ਬਚੀ ਉਹਦੇ ਵਿੱਚ ਵੀ ਫਿਰ ਸਾਧ ਸੰਗਤ ਕਿੰਨੀ ਭੱਜ ਦੌੜ, ਬਚਪਨ ਦੇ ਕਿੰਨੇ ਸਾਲ ਲੰਘ ਜਾਂਦੇ ਨੇ, ਕਿੰਨੇ ਸਾਲ ਬਚਪਨ ਵਿੱਚ ਲੰਘਾਤੇ। ਫਿਰ ਉਸ ਤੋਂ ਬਾਅਦ ਈਰਖਾ ਦੇ ਵਿੱਚ, ਨਿੰਦਿਆ ਦੇ ਵਿੱਚ, ਹੰਕਾਰ ਦੇ ਬਾਰੇ ਸੋਚਦੇ ਹਾਂ ਅਸੀਂ, ਆਪਣੀ ਜ਼ਿੰਦਗੀ ਦੇ ਕਿੰਨੇ ਸਾਲ ਜਿਹੜੇ ਨੇ ਉਹ ਲੰਘਾ ਦਿੰਦੇ ਆ। ਸੋ ਇਹ ਜਿਹੜਾ ਪਛਤਾਵਾ ਸੀਗਾ। ਉਸ ਤੋਂ ਅਗਲਾ ਪਛਤਾਵਾ ਇਹ ਸੀ ਬਈ ਸੱਚੀ ਖੁਸ਼ੀ ਜਿਹੜੀ ਹੈ ਨਾ, ਉਹ ਮੈਨੂੰ ਮੇਰੇ ਜੀਵਨ ਵਿੱਚ ਨਹੀਂ ਮਿਲ ਸਕੀ। ਜਿਹੜੇ ਰਾਹ ਤੇ ਚੱਲਦੇ ਆ ਮੈਂ ਖੁਸ਼ੀ ਲੱਭਦਾ ਰਿਹਾ ਬਈ ਸ਼ਾਇਦ ਮੈਨੂੰ ਧਨ ਵਿੱਚੋਂ ਖੁਸ਼ੀ ਮਿਲ ਜੇਗੀ, ਜ਼ਿਆਦਾ ਭੱਜ ਦੌੜ ਕਰ ਲਾਂਗਾ, ਜ਼ਿਆਦਾ ਪਦਾਰਥ ਇਕੱਠੇ ਕਰ ਲਾਂਗਾ, ਜ਼ਿਆਦਾ ਚੀਜ਼ਾਂ ਘਰ 'ਚ ਇਕੱਠੀਆਂ ਕਰ ਲਾਂਗਾ, ਸ਼ਾਇਦ ਤਾਂ ਮੈਂ ਖੁਸ਼ ਹੋ ਜਾਵਾਂਗਾ। ਪਰ ਉਹਨਾਂ ਮਰਦੇ ਹੋਏ ਲੋਕਾਂ ਦਾ ਪੰਜਵਾਂ ਪਛਤਾਵਾ ਸੀ ਕਿ ਨਹੀਂ, ਖੁਸ਼ੀ ਦਾ ਇਹ ਰਸਤਾ ਨਹੀਂ ਸੀ। ਜੇ ਅੰਦਰ ਦੀ ਖੁਸ਼ੀ ਪ੍ਰਾਪਤ ਕਰਨੀ ਹੈ ਤੇ ਗੁਰੂ ਸਾਹਿਬ ਦੀ ਬਾਣੀ ਦਾ ਬਚਨ ਹੈ, ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਵੀ ਜੇ ਤੂੰ ਸੱਚੀ ਖੁਸ਼ੀ ਪ੍ਰਾਪਤ ਕਰਨੀ ਚਾਹੁੰਦਾ ਨਾ ਤੇ ਤੈਨੂੰ ਆਪਣੇ ਅੰਦਰ ਦੀ ਖੋਜ ਕਰਨੀ ਪੈਣੀ ਹੈ, ਤੈਨੂੰ ਆਪਣੇ ਅੰਦਰੋਂ ਖੋਜਣਾ ਪੈਣਾ ਹੈ। ਪਰ ਅਸੀਂ ਤੇ ਬਾਹਰੋਂ ਖੋਜਦੇ ਆ ਨਾ, ਬਾਹਰੋਂ ਲੱਭਦੇ ਆ। ਜਿੰਨਾ ਬੰਦਾ ਬਾਹਰੋਂ ਖੁਸ਼ੀ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਬੜਾ ਭੱਜਦਾ ਹੈ, ਬੜੀ ਭੱਜ ਨੱਠ ਕਰਦਾ ਹੈ, ਉਨਾ ਜ਼ਿਆਦਾ ਉਹ ਹੋਰ ਦੁਖੀ ਹੁੰਦਾ ਜਾਂਦਾ ਹੈ, ਹੋਰ ਪਰੇਸ਼ਾਨ ਹੁੰਦਾ ਜਾਂਦਾ ਹੈ। ਬਾਬਾ ਫਰੀਦ ਸਾਹਿਬ ਦਾ ਬਚਨ ਹੈ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸੁਭਾਇਆ ਜਗ, ਉੱਚਾ ਚੜ ਕੇ ਦੇਖਿਆ ਤਾਂ ਘਰ ਘਰ ਇਹ ਅੱਗ। ਇਹ ਸੋਚਦਾ ਰਿਹਾ ਵੀ ਸ਼ਾਇਦ ਮੈਂ ਹੀ ਦੁਖੀ ਹਾਂ, ਪਰ ਜਦੋਂ ਮੈਂ ਦੁਨੀਆ ਦੇ ਵਿੱਚ ਨਿਕਲ ਕੇ ਵੇਖਿਆ ਤੇ ਮੈਨੂੰ ਮੇਰੇ ਤੋਂ ਵੱਡੇ ਦੁਖੀ ਨਜ਼ਰ ਆਏ। ਸੰਗਤ ਜੀ ਇਹ ਗੱਲ ਸੱਚ ਹੈ, ਜਦੋਂ ਅਸੀਂ ਬਾਹਰ ਨਿਕਲ ਕੇ ਵੇਖਦੇ ਹਾਂ ਨਾ ਦੁਨੀਆ ਦੇ ਵਿੱਚ, ਤੇ ਸਾਨੂੰ ਆਪਣੇ ਨਾਲੋਂ ਵੱਡੇ ਦੁਖੀ ਨਜ਼ਰ ਆਉਣਗੇ। ਫਿਰ ਲੱਗਣ ਲੱਗ ਪਏਗਾ ਕਿ ਮੇਰਾ ਦੁੱਖ ਤੇ ਛੋਟਾ ਹੈ, ਮੇਰਾ ਦੁੱਖ ਛੋਟਾ ਹੈ, ਪਰ ਦੁਨੀਆ ਦੇ ਵਿੱਚ ਤੇ ਵੱਡੇ ਦੁਖੀ ਤੋਂ ਦੁਖੀ ਮਨੁੱਖ ਜਿਹੜੇ ਨੇ ਉਹ ਬੈਠੇ ਹੋਏ ਨੇ। ਜਦੋਂ ਅਸੀਂ ਆਪਣੇ ਘਰ 'ਚ ਹੀ ਬੈਠੇ ਰਹਿੰਦੇ ਹਾਂ ਤੇ ਸਾਨੂੰ ਇੰਜ ਲੱਗਦਾ ਵੀ ਮੈਂ ਹੀ ਸਭ ਤੋਂ ਵੱਡਾ ਦੁਖੀ ਹਾਂ। ਜਾਂ ਸਾਨੂੰ ਦੂਜਿਆਂ ਦੇ ਸੁੱਖ ਵੇਖਦੇ ਹਾਂ ਤੇ ਆਪਣਾ ਦੁੱਖ ਵੇਖਦੇ ਹਾਂ, ਸਾਨੂੰ ਲੱਗਦਾ ਵੀ ਦੂਜਿਆਂ ਕੋਲ ਸੁੱਖ ਵੱਡੇ ਨੇ, ਸਾਡਾ ਦੁੱਖ ਜਿਹੜਾ ਉਹ ਵੱਡਾ ਹੈ, ਸਾਡੇ ਸੁੱਖ ਛੋਟੇ ਨੇ। ਪਰ ਨਹੀਂ ਪਿਆਰਿਓ, ਦੁੱਖ ਜਦੋਂ ਤੁਸੀਂ ਦੁਨੀਆ 'ਚ ਵਿਚਰੋਗੇ ਨਾ, ਦੁਖੀ ਤੋਂ ਦੁਖੀ ਮਨੁੱਖ ਮਿਲਣਗੇ ਔਰ ਤੁਹਾਨੂੰ ਨਜ਼ਰ ਆਉਣ ਲੱਗ ਪਏਗਾ ਵੀ ਮੇਰਾ ਦੁੱਖ ਤੇ ਬੜਾ ਛੋਟਾ ਹੈ, ਦੁਨੀਆ ਦੇ ਵਿੱਚ ਤੇ ਵੱਡੇ ਦੁੱਖ ਨੇ। ਪੰਜਵਾਂ ਪਛਤਾਵਾ ਜਿਹੜਾ ਲਾਸਟ ਦਾ ਪਛਤਾਵਾ ਸੀ ਉਹ ਇਹ ਸੀ, ਉਸ ਕਿਤਾਬ ਵਿੱਚ ਜਿਹੜਾ ਉਸ ਅੰਗਰੇਜ਼ ਡਾਕਟਰ ਨੇ ਜ਼ਿਕਰ ਕੀਤਾ ਕਿ ਮੈਂ ਆਪਣੇ ਆਪ ਨੂੰ ਸਮਾਂ ਨਹੀਂ ਦੇ ਸਕਿਆ। ਜੀਵਨ ਲੰਘ ਗਿਆ, ਮੈਂ ਆਪਣੇ ਆਪ ਨੂੰ ਟਾਈਮ ਨਹੀਂ ਦੇ ਸਕਿਆ, ਮੈਂ ਆਪਣੇ ਆਪ ਬਾਰੇ ਤੇ ਕੁਝ ਕੀਤਾ ਹੀ ਨਹੀਂ।
ਬਾਕੀ ਅਸੀਂ ਜੋ ਕੁਝ ਵੀ ਕਰਦੇ ਆ ਨਾ ਉਹ ਦੁਨੀਆ ਲਈ ਕਰਦੇ ਆ, ਘਰ ਲਈ ਕਰਦੇ ਆ, ਪਰਿਵਾਰ ਲਈ ਕਰਦੇ ਆ, ਬੱਚਿਆਂ ਲਈ ਕਰਦੇ ਆ। ਕਿ ਕਦੇ ਅਸੀਂ ਸੋਚਿਆ ਵੀ ਅਸੀਂ ਆਪਣੇ ਲਈ ਕੀ ਕਰਦੇ ਆ? ਆਪਣੇ ਲਈ ਕੀ ਕਰਨਾ ਹੁੰਦਾ ਹੈ? ਗੁਰਬਾਣੀ ਪੜ੍ਹਨੀ ਇਹ ਆਪਣੇ ਲਈ ਕੁਝ ਕਰਨਾ ਹੈ, ਸੇਵਾ ਕਰਨੀ ਇਹ ਆਪਣੇ ਲਈ ਕੁਝ ਕਰਨਾ ਹੈ। ਬਾਕੀ ਤੇ ਪਰਿਵਾਰ ਵਾਲੇ ਵੰਡਾ ਹੀ ਲੈਂਦੇ ਨੇ ਨਾ। ਜੋ ਕੁਝ ਅਸੀਂ ਜੋੜ ਲਾਂਗੇ, ਜਿੰਨੀਆਂ ਮਰਜ਼ੀ ਵਸਤੂਆਂ, ਚੀਜ਼ਾਂ ਜੋ ਮਰਜ਼ੀ ਬਣਾ ਲਈਏ, ਉਹ ਸਾਡੇ ਤੋਂ ਬਾਅਦ ਸਾਡੇ ਬੱਚਿਆਂ ਦੇ ਵਿੱਚ ਵੰਡਿਆ ਹੀ ਜਾਣਾ ਹੈ। ਉਹਦੇ ਹੱਕਦਾਰ ਉਹਨਾਂ ਬਣ ਜਾਣਾ ਹੈ। ਪਰ ਜਿਹੜੀ ਸੱਚੀ ਕਮਾਈ ਹੈ, ਜਿਹੜੀ ਸੱਚੀ ਦੌਲਤ ਹੈ, ਇਹ ਧਨ ਅਖੁੱਟ ਨਿਖੁੱਟੈ ਨਾ ਜਾਏ, ਜਿਹਦੇ ਬਾਰੇ ਮਹਾਰਾਜ ਜੀ ਨੇ ਬਾਣੀ 'ਚ ਬਚਨ ਕੀਤੇ ਨੇ ਵੀ ਇਹ ਧਨ ਖੁੱਟ ਹੈ। ਜਿਹੜਾ ਨਾਮ ਦਾ ਧਨ ਹੈ ਨਾ, ਬਾਣੀ ਦਾ ਧਨ ਹੈ, ਸੇਵਾ ਦਾ ਧਨ ਹੈ, ਇਹ ਸੱਚੀ ਦੌਲਤ। ਨਾ ਇਹਨੂੰ ਚੋਰੀ ਕੀਤਾ ਜਾ ਸਕਦਾ, ਨਾ ਇਹਨੂੰ ਕੋਈ ਵੰਡਾ ਸਕਦਾ, ਨਾ ਕੋਈ ਖੋਹ ਸਕਦਾ। ਇਹ ਧਨ ਸਾਡਾ ਆਪਣਾ ਹੈ, ਇਹਦੇ 'ਚੋਂ ਕੋਈ ਹਿੱਸਾ ਨਹੀਂ ਵੰਡਾ ਸਕਦਾ। ਜੇ ਪਰਿਵਾਰ ਵਿੱਚ 5 4 6 ਮੈਂਬਰ, ਜਿੰਨੇ ਵੀ ਮੈਂਬਰ ਨੇ, ਉਹ ਜੋ ਕੁਝ ਵੀ ਕਰਦੇ ਨੇ, ਜੋ ਪਾਠ ਕਰਦੇ ਨੇ, ਸੇਵਾ ਕਰਦੇ ਨੇ, ਉਹ ਉਹਨਾਂ ਦਾ ਆਪਣਾ ਨਿੱਜੀ ਹੈ। ਉਹਦੇ 'ਚੋਂ ਕੋਈ ਕੁਛ ਨਹੀਂ ਵੰਡਾ ਸਕੇਗਾ। ਬਾਕੀ ਤੇ ਸਾਰਾ ਕੁਝ ਹੀ ਵੰਡਿਆ ਜਾਂਦਾ, ਵੰਡਾ ਲਿਆ ਜਾਂਦਾ। ਪਰ ਇਹਦੇ ਵਿੱਚੋਂ ਸਾਧ ਸੰਗਤ, ਇਹ ਜਿਹੜਾ ਰਸ ਹੈ, ਇਹ ਆਨੰਦ ਹੈ ਜੋ ਗੁਰਬਾਣੀ ਦਾ, ਇਹ ਸੱਚੀ ਦੌਲਤ, ਇਹ ਸਾਡੀ ਆਪਣੀ ਹੈ, ਪਰਸਨਲੀ। ਇਹਦੇ 'ਚੋਂ ਕੋਈ ਵੰਡਾ ਨਹੀਂ ਸਕਦਾ। ਤੇ ਇਹ ਹੁੰਦਾ ਆਪਣੇ ਲਈ ਕੁਝ ਕਰਨਾ। ਜਦੋਂ ਅਸੀਂ ਸੇਵਾ ਕਰਦੇ ਹਾਂ, ਕਿਸੇ ਗੁਰੂ ਘਰ ਜਾ ਕੇ ਮੰਨ ਲਓ ਲੰਗਰ 'ਚ ਸੇਵਾ ਕਰ ਲਈ ਅਸੀਂ 1 ਘੰਟਾ, ਉਹ ਅਸੀਂ 1 ਘੰਟਾ, ਉਹ ਇੱਕ ਸੱਚੀ ਦੌਲਤ ਜਿਹੜੀ ਅੰਦਰ ਇਕੱਠੀ ਕੀਤੀ ਨਾ, ਉਹ ਸਾਡੀ ਆਪਣੀ, ਉਹ ਕੋਈ ਨਹੀਂ ਲਏਗਾ ਉਹਦੇ 'ਚੋਂ। ਅਸੀਂ 1 ਘੰਟਾ ਬਾਣੀ ਪੜ੍ਹ ਲਈ, ਉਹ ਸਾਡੀ ਆਪਣੀ ਸੱਚੀ ਦੌਲਤ ਹੈ ਅੰਦਰ ਦੀ। ਕਿਸੇ ਲਈ ਕੁਝ ਕਰਤਾ, ਕਿਸੇ ਦਾ ਭਲਾ ਕਰਤਾ, ਉਹ ਸਾਡੀ ਆਪਣੀ ਦੌਲਤ ਹੈ। ਸੋ ਇਸ ਕਰਕੇ ਆਪਣੇ ਲਈ ਕੁਝ ਕਰਨਾ ਚਾਹੀਦਾ। ਜੇ ਜੀਵਨ ਮਿਲਿਆ, ਬਾਹਰ ਨਿਕਲੋ, ਘੁੰਮਣਾ ਫਿਰਨਾ ਚਾਹੀਦਾ, ਗੁਰੂ ਘਰਾਂ ਦੇ ਦਰਸ਼ਨ ਕਰਨੇ ਚਾਹੀਦੇ ਨੇ। ਇਹ ਅਸੀਂ ਆਪਣੇ ਲਈ ਕਰਦੇ ਹਾਂ। ਸੋ ਇਹ 5 ਪਛਤਾਵੇ ਜਿਹੜੇ ਉਸ ਅੰਗਰੇਜ਼ ਡਾਕਟਰ ਨੇ ਲਿਖੇ। ਬਾਕੀ ਤੇ ਹੋਰ ਵੀ ਦੁਨੀਆ 'ਚ ਬੜੇ ਤਰ੍ਹਾਂ ਦੇ ਪਛਤਾਵੇ ਹੋ ਸਕਦੇ ਨੇ। ਜਿਹੜੇ ਲੋਕ ਠੱਗੀਆਂ ਮਾਰਦੇ ਨੇ, ਝੂਠ ਬੋਲਦੇ ਨੇ, ਹੋਰ ਪਤਾ ਨਹੀਂ ਕਿਸ ਕਿਸ ਤਰ੍ਹਾਂ ਦੇ ਕਰਮ ਕਰਦੇ ਨੇ, ਉਹਨਾਂ ਦੇ ਹੋਰ ਵੀ ਵੱਡੇ ਵੱਡੇ ਪਛਤਾਵੇ ਹੋ ਸਕਦੇ ਨੇ। ਪਰ ਕਾਮਨ ਜਿਹੜੇ ਆਮ ਮਿਲਦੇ ਜੁਲਦੇ ਸੀਗੇ ਉਹ ਇਹ ਸੀ। ਸੋ ਜੀਵਨ ਬੜਾ ਕੀਮਤੀ ਹੈ। ਸਾਨੂੰ ਗੁਰਬਾਣੀ ਦੇ ਨਾਲ ਲੱਗ ਕੇ, ਗੁਰਬਾਣੀ ਪੜ੍ਹ ਕੇ, ਸੇਵਾ ਵਿੱਚ ਜੁੜ ਕੇ, ਨਾਮ ਵਿੱਚ ਜੁੜ ਕੇ ਇਹ ਜਿਹੜਾ ਸਮਾਂ ਹੈ ਇਹ ਬਤੀਤ ਕਰਨਾ ਚਾਹੀਦਾ ਹੈ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।